ਸ਼ਰੀਫ ਦੁਨੀਆ 'ਚ ਅਸੀਂ ਵਿਗੜੇ ਚੰਗੇ ਆ, ਪਰ ਅਸੀਂ ਕਿਸੇ ਤੋਂ ਜੈਲਸ ਕਰਦੇ ਨਹੀਂ। ਬੇਬੇ ਨੂੰ ਕਿਹਾ ਸੀ ਗਰੀਬ ਜੰਮੇ ਜ਼ਰੂਰ ਆ ਪਰ ਗਰੀਬ ਮਰਦੇ ਨਹੀਂ। ਬਾਪੂ ਦੇ ਕਹਿਣ ਤੇ ਸਾਲਾਂ 26 'ਚ ਵੱਡੀ ਕੋਠੀ ਨਾਲ ਖੜੀ ਗੱਡੀ ਕਰਤੀ ਆ। ਜ਼ਿੰਦਗੀ ਲੰਬੀ जीने का कोई शौक नहीं हमें, जिन्नी क